पंजाब स्टार टीवी दे उत्ते आप सब दर्शकों नू मेजर सिंह नागरा वालों प्यार भरी सत श्री अकाल अते आज दे हैलो कैनेडा टीवी प्रोग्राम दे विच तुहाडा निघा स्वागत। जी हाँ दोस्तों, हैलो कैनेडा टीवी प्रोग्राम तुहाडे लई कैनेडियनस अते कैनेडा दी जिहड़ी इत्थों दी धरती ते इत्थों दे साडे जिहड़े सरोकार ने, साडे कारोबार ने, साडे सभ्याचार है, साडा इत्थों दा भाईचारा है, उहदे नाल संबंधित वख वख जिहड़े विषय ने उन्हां विषयां दे उत्ते आधारित एक प्रोग्राम यह तुहाडे लई है। और इस प्रोग्राम दे विच जिवें कि असीं तुहानूं दसदे आ रहे हां कि तुहाडे मतलब की जानकारी जिथे असीं लैके हाजिर होंने उत्थे उस जानकारी नूं तुहाडे तक पहुँचाउण वास्ते साडे नाल स्टूडियो दे विच खास मेहमान जिहड़े हन जी उह आउंदे ने। सो अज दे साडे खास मेहमान रियल एस्टेट संबंधी जानकारी लैके हाजिर ने। बहुत ही लंबे समय तो रियल स्टेट के खेत्र दे विच नामना खट रहे अते एक तजर्बेकार रियल स्टेट प्रोफेशनल अते भाईचारे दे विच एक बहुत ही जानी पहचानी शख्सियत ब्रोकर जगतार सिंह ढड्डा जी। जगतार सिंह जी, तुहाडा निघा स्वागत जी। सत श्री अकाल जी, तुहाडा भी। सो काइंड ऑफ यू। सो हैलो कैनेडा प्रोग्राम दे विच मैं तुहाडे अपने दर्शकों के लिए जानना चाहांगा कि तुसीं किन्ने क समय तो रियल स्टेट खेत्र दे विचों एज ए हुण ब्रोकर हो, तुसीं मैनूं पता है ते दस्सो जिहदे बारे। नागरा साहब, वक्त तो बहुत छेती लंघिया, उदा इदा लगता दे कल की गल आएंगे, पर वाहिगुरु की मेहर ना तुहाडियां दुआवां दे नाल तकरीबन 45 साल हो गए। बहुत अच्छे जी। सो तुसीं वक्त की गल की है जी, मैं अपने दर्शकों दस दें कि जिहड़ा वक्त है जी, टाइम है, उहदी जिहड़ी सूई ओह टिक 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 उह चलदी रहिंदी है। गल जदों रियल स्टेट की आउंदी है, मैं इहदी कोरिलेशन विद रियल स्टेट मैं जाननी चाहांगा कि वाकई की वक्त दा रियल स्टेट नाल दे नाल कोई संबंध हुंदा है टाइमिंग दा रियल स्टेट नाल जी? बहुत चंगा है। एक तुसीं इन्ने पढ़े लिखे सुलझे इंसान आ, थोड़े नाल गल करके दस के मैनूं बहुत खुशी हुंदी आ, मेरा दिमाग ताज़ा हो जांदा जी। थैंक यू। वो इस तरह बड़ा सिंपल जी प्रिंसीपल आ जी, जिस तरह असीं एक छोटी जी एग्जाम्पल लाओ, इदां बच्चा पैदा हुंदा अपने ते आपां बड़ियां खुशियां मनाउने आ, साडा पोतिया जां धी आ, हुण एडा हो गया, 2 साल दा हो गया, 4 साल दा हो गया, असीं कहने वी जवान होई जा रहा जी। गल सही आ, लेकिन दूसरे पासे जिहड़ा रियालिटी ऑफ लाइफ इज दिस, वी आर गैटिंग ओल्ड फ्रॉम डे वन। दूसरी एग्जाम्पल यदि यह आ, एक थोड़े अर्गे पढ़े लिखे बंदे ने मैनू सवाल पूछया भी जे तुसी जंगल दे विच जा रहे हैं तुसी किन्नी दूर जा सकते हैं। हरेक बंदा कहिंदा जी मैं पार लंघ जाऊँगा जी। नहीं, तुसी पार नहीं लंघ रहे, तुसी अद्धा जा रहे हैं, अद्धे तो बाद तुसी बाहर लंघ रहे हो। दैट इज द हाफ ऑफ द लाइफ, हाफ ऑफ दैट। सेम वे द लाइफ इज, वी आर गैटिंग ओल्ड, वी आर लूजिंग ईयर दैन डेज एवरी डे जी। बट रिलेटिंग टू द रियल स्टेट, कमिंग बैक टू यूर पॉइंट जी, रियल स्टेट इज एप्रीशिएटिंग इन वैल्यू एवरी डे। ओके, ईवन आफ्टर वी डाई ये बद रही है जी, इस बद रही है, बदी जानी है। हुण देखो जिस तरह तुसी अज कोई घर ले लिया जां कोई कमर्शियल प्रॉपर्टी ले ली, क्योंकि धरती दे उत्ते जिहड़ी धरती दे उत्ते जमीन आ उह इक सर्टन नंबर ऑफ एकड़ ते ही आ, एरिया उहदा इक एरिया उन्ना ही आ। उह क्यों असीं मैच करदे रहिंदे, असीं धरती तो जाई जा रहे हां ते उह बंड बडैया ਹੋਈ ਜਾਂਦਾ। ਇਸ ਕਰਕੇ ਪਾਪੂਲੇਸ਼ਨ ਵੱਧਦੀ ਜਾ ਰਹੀ, ਜਿਉਂ ਜਿਉਂ ਪਾਪੂਲੇਸ਼ਨ ਵੱਧਦੀ ਜਾ ਰਹੀ ਹੈ ਤਾਂ ਰੀਅਲ ਸਟੇਟ ਦੀ ਕੀਮਤ ਵਧਣੀ ਆ, ਕਿਉਂਕਿ ਰੀਅਲ ਸਟੇਟ ਦੇ ਕਮੋਡਿਟੀ ਉੱਨੀ ਆ, ਸ਼ੇਅਰ ਜਿਹੜਾ ਉਹਦੇ 'ਚ ਸ਼ੇਅਰ ਹੋਲਡਰ ਜ਼ਿਆਦਾ ਹੈਗੇ ਨੇ ਜੀ। ਸੋ ਮੈਂ ਬਿਲਕੁਲ ਹੀ ਬੜੀ ਤੁਸੀਂ ਬੜੀ ਹੈਰਾਨੀ ਵਾਲੀ ਗੱਲ ਕੀਤੀ ਹੈ ਕਿ ਇਹ ਇੱਕ ਐਸੀ ਚੀਜ਼ ਹੈ ਜਿਹੜੀ ਕਿ ਵਿਦ ਏਜ, ਵਿਦ ਟਾਈਮ, ਵਿਦ ਉਹ ਘੜੀ ਦੀਆਂ ਸੂਈਆਂ ਦੇ ਵਧਣ ਨਾਲ ਇਹਦੀ ਜਿਹੜੀ ਐਪਰੀਸੀਏਸ਼ਨ ਜਾਂ ਇਹਦੀ ਜਿਹੜੀ ਕੀਮਤ ਦੇ ਵਿੱਚ ਵਾਧਾ ਹੁੰਦਾ ਜੀ, ਭਾਵੇਂ ਉਹ ਲੈਂਡ ਹੈ, ਜ਼ਮੀਨ ਹੈ। ਅਕਸਰ ਬਤੌਰ ਰੀਅਲਟਰ ਅਸੀਂ ਇਹ ਕਹਿੰਦੇ ਹਾਂ ਕਿ ਯੂ ਬਾਏ ਦਾ ਪ੍ਰੋਪਰਟੀ ਨਾਓ, ਲੈਂਡ ਬਾਰੇ ਕਹੀ ਜਾਂਦੀ ਹੈ ਐਂਡ ਦੈਨ ਫੋਰਗੈਟ ਇਟ, ਹੈ ਨਾ ਜੀ। ਸੋ ਇਹ ਦੱਸੋ ਕਿ ਅਕਸਰ ਜਿਹੜਾ ਜਿਹੜੇ ਦੌਰ 'ਚੋਂ ਅਸੀਂ, ਵੈਸੇ ਤਾਂ ਹਰ ਇੱਕ ਦੌਰ ਦੇ ਵਿੱਚ ਪ੍ਰੋਪਰਟੀ ਲੈਣੀ ਜਿਹੜੀ ਉਹ ਬੜੀ ਔਖੀ ਹੁੰਦੀ ਹੈ ਜੀ, ਬੜਾ ਕਹਿੰਦੇ ਨੇ ਕਿ ਬੜਾ ਢਿੱਡ ਨੂੰ ਗੰਢ ਦੇ ਕੇ ਪ੍ਰੋਪਰਟੀ ਲਈ ਜਾਂਦੀ ਹੈ, ਬੜਾ ਸੇਵਿੰਗ ਕਰਕੇ ਪ੍ਰੋਪਰਟੀ ਲਈ ਜਾਂਦੀ। ਉਹਦੇ ਬਾਰੇ ਥੋੜ੍ਹਾ ਦੱਸੋ ਕਿ ਵਟ ਇਜ਼ ਦਾ ਰਾਈਟ ਟਾਈਮ? ਰਾਈਟ ਟਾਈਮ, ਨਾਗਰ ਸਾਹਿਬ, ਜਿਹੜੀ ਕੈਨੇਡੀਅਨ ਇਕੋਨਮੀ ਹੈ ਨਾ, ਇਹਦੇ ਮੁਤਾਬਕ ਰਾਈਟ ਟਾਈਮ, ਐਵਰੀ ਟਾਈਮ ਇਜ਼ ਦਾ ਰਾਈਟ ਟਾਈਮ। ਓਕੇ, ਉਹਦੀ ਵਜ੍ਹਾ ਇਹ ਆ, ਇਟ ਇਜ਼ ਕਾਇੰਡ ਆਫ, ਆਈ ਹੈਵ ਟੂ ਟੈਲ ਯੂ ਦਾ truth for the benefit of the viewers ji, it's a kind of government controlled or not controlled industry of real estate. It's not controlled, means that jadon assi 70 di tusi gal kar lo easily, jehde itthe
ਟਾਊਨ ਹਾਊਸ ਹੁੰਦੇ ਸੀਗੇ, ਤੁਸੀਂ ਐਗਜ਼ਾਮਪਲ ਲੈ ਲਓ ਜੀ, ਜੀ ਨੋਟ ਮੈਂਸ਼ਨਿੰਗ ਦ ਐਡਰੈਸ। ਚਲੋ ਮੈਂ ਉਹੀ ਐਗਜ਼ਾਮਪਲ ਲੈਣਾ ਚਾਹੁੰਦਾ ਤੁਹਾਡੇ ਕੋਲ ਵੀ, ਉਦੋਂ ਕਿੰਨਾ ਕਿੱਦਾਂ ਹੁੰਦਾ ਸੀਗਾ ਜੀ? ਬ੍ਰੈਮਲੀ ਸਿਟੀ ਸੈਂਟਰ ਦੇ ਕੋਲ ਜਿਹੜੇ ਟਾਊਨ ਹਾਊਸ ਸੀਗੇ, ਇਹ ਮੇਰਾ ਖਿਆਲ ਹੈ ਜੇ ਇਫ ਆਮ ਨਾ ਰੋਂਗ 2700 ਕੇ 3400 ਦੇ ਵਿਕੇ ਸੀਗੇ, 1000 ਦੇ। ਹਾਂਜੀ ਨਾ 7000 34 ਜਾਂ 27 ਜਾਂ 3400 ਦੇ, ਮਤਲਬ 3000 ਦੇ ਓਨਲੀ ਵਿਕੇ ਸੀਗੇ। ਓਕੇ, ਤੁਸੀਂ ਉਹਦਾ ਕੱਢ ਕੇ ਦੇਖੋ ਜੀ ਵੇਅਰ ਹਾਊਸ 'ਤੇ, ਤੁਹਾਨੂੰ ਹੈਰਾਨੀ ਹੋਊਗੀ। ਦੱਸਾਂ ਮੰਥਲੀ, ਅੱਜ ਕੱਲ੍ਹ ਤਾਂ ਇੰਨੀ ਕੁ ਆਮ ਮਤਲਬ ਟਾਊਨ ਹਾਊਸਾਂ ਦੀ ਜਿਹੜੀ ਹੈ ਜੀ, ਜਿਵੇਂ ਘਰਾਂ ਦੀ ਕੀਮਤ ਦੇਖੀਏ ਤਾਂ ਟਾਊਨ ਹਾਊਸ ਦੀ ਕੀਮਤ ਇੰਨੀ ਤਾਂ ਮੰਥਲੀ ਅੱਜ ਕੱਲ੍ਹ ਆਉਂਦੀ ਹੈ ਜੀ, ਕਿਸ਼ਤ ਆਉਂਦੀ ਹੈ ਮੌਰਗੇਜ ਦੀ। ਅੱਜ ਕੱਲ੍ਹ ਤਾਂ ਜਿਹੜਾ ਐਕਸਪੈਂਸਿਵ ਸਾਈਕਲ ਹੈ ਨਾ ਜੀ, ਉਹਦਾ ਟਾਇਰ ਇੰਨਾ ਤਾਂ ਮਸੀਂ ਆਉਂਦਾ। ਹਾਂਜੀ, ਕਾਰ ਦਾ ਟਾਇਰ ਵੱਖਰੀ ਕਰੋ। ਸੋ ਇਹ ਤੁਸੀਂ ਦੱਸ ਰਹੇ ਹੋ ਅੱਜ ਤੋਂ 40 ਸਾਲ ਪਹਿਲਾਂ ਦੀ ਗੱਲ ਹੈ? ਨਹੀਂ, ਇਹ 70s ਉਹੀ ਹਾਂਜੀ ਗੱਲਾਂ ਆ, 40s 50 45 ਪਲੱਸ ਹੀ। ਹਾਂ ਠੀਕ ਹੈ, ਉਦੋਂ ਗੱਲ ਕੀ ਹੁੰਦੀ ਸੀਗੀ, ਵੇਜਸ ਵੀ ਹੁੰਦੀਆਂ ਸੀਗੀਆਂ, ਤੁਸੀਂ ਤਾਂ ਕਿਹਾ ਬੜਾ ਔਖੇ ਹੋ ਕੇ ਖਰੀਦਣਾ ਪੈਂਦਾ। ਤੁਹਾਡੀ ਗੱਲ ਬਿਲਕੁਲ ਸੋਨੇ ਤੇ ਸੁਹਾਗਾ ਆ ਜੀ, ਤੁਸੀਂ ਬਿਲਕੁਲ ਉਹ ਗੱਲ ਕਹੀ ਆ ਜਿਹੜਾ ਮੈਂ ਕਹਿਣਾ ਸੀਗਾ ਜੀ ਜੀ ਜੀ। ਤੇ ਮਤਲਬ ਹੁੰਦਾ ਕਿ ਜੋੜ ਕੇ ਤਾਂ ਕਰਨਾ ਪੈਂਦਾ, ਪਰ ਦੇਅਰ ਇਜ਼ ਏ ਵੇ। ਉਸ ਉਹ ਜਿਹੜਾ ਪੁਆਇੰਟ ਆ ਨਾ, ਜਿਸ ਵੇਲੇ ਤੁਸੀਂ ਕਮਾਉਂਦੇ ਥੋੜ੍ਹਾ, ਤੁਸੀਂ ਸੋਚਦੇ ਯਾਰ ਅੱਜ ਮੇਰੇ ਕੋਲ ਡਾਊਨ ਪੇਮੈਂਟ ਹੈ ਨਹੀਂ, ਅੱਜ ਨਹੀਂ ਮੈਂ ਖਰੀਦ ਸਕਦਾ, ਮੈਂ ਥੋੜ੍ਹਾ ਜੋੜ ਲਵਾਂ ਪੈਸੇ, ਫਿਰ ਮੈਂ ਖਰੀਦੂੰਗਾ, ਯੇ ਹੈ ਵੋ ਹੈ ਜੀ। ਲੇਡੀਜ਼ ਐਂਡ ਜੈਂਟਲਮੈਨ, ਯੂ ਕੈਨ ਨੈਵਰ ਸਕਸੀਡ ਇਨ ਦੈਟ ਵੇ, ਯੂ ਕੈਨ ਰਨ ਵਿਦ ਔਰ ਅਗੇਂਸਟ ਇਨਫਲੇਸ਼ਨ, ਮਹਿੰਗਾਈ ਦੇ ਖਿਲਾਫ ਨਾਲ ਇਨਫਲੇਸ਼ਨ ਹਮੇਸ਼ਾ ਹੀ ਤੁਹਾਡੇ ਤੋਂ ਫਾਸਟ ਜਾਣੀ ਆ, ਅਤੇ ਉਹਦੇ ਨਾਲ ਤੁਸੀਂ ਰਲ ਨਹੀਂ ਸਕੋਗੇ। ਇਹਦਾ ਬੈਸਟ ਪ੍ਰਿੰਸੀਪਲ ਇਹ ਆ, ਜਿਸ ਤਰ੍ਹਾਂ ਹੁਣ ਨਾਗਰਾ ਸਾਹਿਬ ਆ ਵਨ ਆਫ ਦਾ ਬੈਸਟ ਰੀਅਲ ਸਟੇਟ ਬ੍ਰੋਕਰ ਔਨ ਦੀ ਅਰਥ, ਤੁਸੀਂ ਇਹਨਾਂ ਨੂੰ ਕਾਲ ਕਰੋ ਔਰ ਤੁਹਾਨੂੰ ਫਿਰ ਅਸੀਂ ਦੇਵਾਂਗੇ ਐਡਵਾਈਸ ਵੀ ਇਹਨੂੰ ਕਿੱਦਾਂ ਪੁੱਟ ਟੁਗੈਦਰ ਕਰਨਾ, ਕਿ ਤੁਹਾਨੂੰ ਭੁੱਖੇ ਰਹਿ ਕੇ ਤਾਂ ਤੁਸੀਂ ਖਰੀਦ ਨਹੀਂ ਸਕਦੇ। ਆਫਟਰ ਆਲ ਜੇ ਤੁਸੀਂ$100 ਕਮਾਉਂਦੇ ਆ ਜੀ, ਉਹ 'ਚ ਤੁਸੀਂ ਖਾਣਾ ਪੀਣਾ ਵੀ ਆ, ਆਪਣੀ ਕਾਰ 'ਚ ਤੇਲ ਹੀ ਪਾਉਣਾ, ਸਾਨੂੰ ਸਭ ਪਤਾ ਜੀ, ਅਸੀਂ ਬਿਲਕੁਲ ਜਦੋਂ ਤੁਹਾਨੂੰ ਯਾਦ ਹੋਣਾ ਜੀ, ਜਦੋਂ ਆਸ ਪਾਸੇ ਪੜ੍ਹਨ ਜਾਈਦਾ ਜੀ, ਸਾਨੂੰ ਕੀ ਕੀ ਪੜ੍ਹਾਉਂਦੇ ਆ, ਸਾਨੂੰ ਸਾਰਾ ਕੁਛ ਪੜ੍ਹਾਉਂਦੇ ਆ। ਦੈਟ ਇਜ਼ ਬਾਈ ਦਾ ਰੀਅਲ ਸਟੇਟ ਇੰਡਸਟਰੀ ਇਜ਼ ਬੀਇੰਗ ਕੰਟਰੋਲਡ ਐਂਡ ਰਨ ਬਾਈ ਦਾ ਰਿਕੋ, ਐਂਡ ਵੀ ਆਰ ਦਾ ਰੀਪ੍ਰੈਜੈਂਟੇਟਿਵ ਟੂ ਬੀ ਕੰਟੈਕਟਡ। ਵੀ ਟੈਲ ਯੂ ਹਾਊ ਟੂ ਯੂਜ਼ ਇਟ ਟੂ ਮੇਕ ਮਨੀ, ਵਿਦਆਊਟ ਅਸ you will not have the information you need, we have the information, we will give you, and it's of course is free. ਬਹੁਤ ਅੱਛੇ ਜੀ, ਸੋ ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਕਿ ਬਤੌਰ ਪ੍ਰੋਫੈਸ਼ਨਲ, ਕਿਉਂਕਿ ਰੈਗੂਲੇਟਡ ਹੈ ਇੰਡਸਟਰੀ ਔਰ ਇਸ ਪ੍ਰੋਫੈਸ਼ਨ ਦੇ ਵਿੱਚ ਸਾਡੇ ਬਹੁਤ ਸਾਰੇ ਵੀਰ ਭੈਣ ਜਿਹੜੇ ਹੁੰਦੇ ਹਨ, ਔਰ ਤੁਹਾਨੂੰ ਅਸੀਂ ਵਾਰ ਵਾਰ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਕੋਈ ਵੀ ਸਰਵਿਸ, ਚਾਹੇ ਉਹ ਰੀਅਲ ਸਟੇਟ ਹੈ ਜਾਂ ਤੁਸੀਂ ਫਾਈਨਾਂਸ ਦੀ ਹੈ ਜਾਂ ਤੁਸੀਂ ਇੰਸ਼ੋਰੈਂਸ ਸੈਕਟਰ ਦੀ ਹੈ, ਪ੍ਰੋਫੈਸ਼ਨਲ ਕੋਲੋਂ ਹੀ ਲੈਣੀ, ਕਿਉਂਕਿ ਟੱਡਾ ਸਾਹਿਬ ਸਿੰਪਲ ਜੀ ਗੱਲ ਹੈ, ਕਈ ਵਾਰੀ ਅਕਸਰ ਆਮ ਐਗਜ਼ਾਮਪਲ ਦਿੱਤੀ ਜਾਂਦੀ ਕਿ ਜਦੋਂ ਅਸੀਂ ਬਿਮਾਰ ਹੁੰਦੇ ਹਾਂ ਤਾਂ ਅਸੀਂ ਡਾਕਟਰ ਕੋਲ ਜਾਂਦੇ ਹਾਂ, ਹੈ ਨਾ ਜੀ, ਜਾਂ ਜਦੋਂ ਸਾਨੂੰ ਮਿਠਾਈ ਦੀ ਲੋੜ ਹੈ ਤਾਂ ਅਸੀਂ ਇੱਕ ਸਵੀਟ ਸ਼ੋਪ 'ਤੇ ਹਲਵਾਈ ਕੋਲ ਜਾਂਦੇ ਹਾਂ, ਕੋਲ ਜਾਂਦੇ ਹੈ ਨਾ ਜੀ, ਅਤੇ ਵਾਲ ਕਟਾਉਣੇ ਆ ਤਾਂ ਅਸੀਂ ਇੱਕ ਬਾਰਬਰ ਕੋਲ ਜਾਂਦੇ, ਬਾਰਬਰ ਕੋਲ, ਰਾਜੇ ਕੋਲ, ਹੈ ਨਾ ਜੀ। ਹਾਂਜੀ, ਸੋ ਹੁਣ ਗੱਲ ਆ ਗਈ ਜੀ ਕਿ ਜੇ ਰੀਅਲ ਸਟੇਟ ਲੈਣਾ ਤਾਂ ਦੈਟਸ, ਤੁਸੀਂ ਪ੍ਰੋਫੈਸ਼ਨਲ ਕੋਲ, ਰੀਐਲਟਰ ਕੋਲ ਹੀ ਜਾਓਗੇ ਤਾਂ ਬੈਟਰ ਰਹੇਗਾ। ਤੁਸੀਂ ਬ੍ਰੋਕਰ ਨੂੰ ਕਾਲ ਕਰੋ, ਤੁਹਾਡੀ ਬੜੀ ਮਿਹਰਬਾਨੀ ਹੋਊਗੀ, ਮੈਨੂੰ ਕਾਲ ਕਰੋ, ਨਾਗਰਾ ਸਾਹਿਬ ਨੂੰ ਕਰੋ, ਫਰੀ ਆਫ ਕੋਸਟ ਇਨਫੋਰਮੇਸ਼ਨ ਤੁਹਾਡੇ ਕੋਲ ਲੈ ਕੇ ਆਵਾਂਗੇ। ਇੱਕ ਰੀਅਲ ਸਟੇਟ ਇਹੋ ਜਿਹੀ ਇੰਡਸਟਰੀ ਆ, ਮੀ ਐਂਡ ਨਾਗਰਾ ਸਾਹਿਬ ਵੀ ਵਿਲ ਕਮ ਟੂ ਯੂ, ਵੀ ਵਿਲ ਬ੍ਰਿੰਗ ਦਾ ਇਨਫੋਰਮੇਸ਼ਨ ਟੂ ਯੂ, ਵੀ ਵਿਲ ਐਜੂਕੇਟ ਯੂ ਵਟ ਟੂ ਡੂ, ਹਾਊ ਟੂ ਡੂ, ਐਂਡ ਵੀ ਵਿਲ ਪੁੱਟ ਯੂ ਔਨ ਦਾ ਰਾਈਟ ਟਰੈਕ, ਐਂਡ ਦੈਨ ਯੂ, ਦਾ ਰੀਜ਼ਨ ਇਜ਼ ਜੀ, ਵਾਈ ਡੂ ਵੀ ਡੂ ਦੈਟ, ਬਿਲਕੁਲ ਵੀ ਡੂ ਦੈਟ। ਇਹ ਹੁੰਦਾ ਕਿ ਤੁਸੀਂ ਨਾਗਰਾ ਸਾਹਿਬ ਜ਼ਿੰਦਗੀ ਦੇਖਿਆ ਹੋਊਗਾ, ਮਾਸਟਰਾਂ ਨੇ ਪੜ੍ਹਾਇਆ ਸੀਗਾ, ਅੱਜ ਦਾ ਬੀ ਚੰਗਾ ਬੀਜਿਆ ਆ, ਅੱਜ ਤੋਂ 25 ਸਾਲ ਨੂੰ ਸਾਡੇ ਕੰਮ ਵੀ ਆਵੇ ਤਾਂ ਸਾਨੂੰ ਖੁਸ਼ੀ ਹੁੰਦੀ, ਖੁਸ਼ੀ ਹੁੰਦੀ ਹੈ ਜੀ, ਇੱਦਾਂ ਹੀ ਹੁੰਦਾ ਜੀ, ਠੀਕ ਹੈ। ਇਸ ਕਰਕੇ ਅਸੀਂ ਇਹ ਇਸ ਤਰ੍ਹਾਂ ਕਰਦੇ ਹਾਂ ਕਿ ਸਾਨੂੰ ਜੇ ਫਰਜ਼ ਕਰੋ ਸਾਡੇ ਕੋਲ 20,000 ਕਲਾਇੰਟ ਆ, ਅਤੇ 20,000 ਦੇ ਵਿੱਚੋਂ ਇੱਕ ਬੰਦਾ ਵੀ ਜਾਣੀ ਨਾ ਖੁਸ਼ ਹੋਵੇ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਆ ਜੀ। ਤੁਸੀਂ ਹਿਸਾਬ ਲਾਓ, ਜੇ 20,000 ਦਾ 20,000 ਨੂੰ ਅਸੀਂ ਖੁਸ਼ ਰੱਖਾਂਗੇ ਤਾਂ ਸਾਨੂੰ ਅੱਜ ਤੋਂ 20 ਸਾਲ ਨੂੰ ਸਾਡੇ ਕੋਲ ਕਿੰਨਾ ਬਿਜ਼ਨਸ ਹੋਣਾ, ਬਿਲਕੁਲ ਸਾਡੇ ਨਿਆਣਿਆਂ ਦੇ ਵੀ ਕੰਮ ਆਊਗਾ ਜੇ ਉਹ ਰੀਅਲ ਸਟੇਟ ਵੇਚਦੇ ਹੋਣਗੇ। ਨਹੀਂ ਨਹੀਂ ਲੱਗਦਾ, ਇੱਦਾਂ ਹੀ ਹੁੰਦਾ ਜੀ, ਇੱਦਾਂ ਬਿਲਕੁਲ, ਐਗਰੀ ਵਿਦ ਯੂ। ਔਰ ਨਾਲ ਇਸ ਦੇ ਨਾਲ ਨਾਲ ਇਹ ਵੀ ਹੈ ਜੀ ਕਿ ਜਿਹੜਾ ਰੀਅਲ ਸਟੇਟ ਦੀ ਆਪਾਂ ਜਿਵੇਂ ਗੱਲ ਤੁਸੀਂ ਤੋਰੀ ਹੈ ਕਿ ਰਾਈਟ ਇਨਵੈਸਟਮੈਂਟ, ਹੁਣ ਇਹ ਗੱਲ ਆ ਰਹੀ ਹੈ ਕਿ ਅੱਜ ਦੇ ਦੌਰ ਦੇ ਵਿੱਚ ਕਿ GTA ਦੀ ਆਪਾਂ ਗੱਲ ਕਰ ਰਹੇ ਹਾਂ, ਕੈਨੇਡਾ ਦੀ ਗੱਲ ਕਰ ਰਹੇ ਹਾਂ, ਸਾਰੀ ਦੁਨੀਆ ਦਾ ਤਾਂ ਆਪਾਂ ਡਿਸਕਸ ਨਹੀਂ ਕਰ ਸਕਦੇ, ਤੋ GTA ਗ੍ਰੇਟਰ ਟੋਰਾਂਟੋ ਏਰੀਆ ਜਿਹੜਾ ਹੈ ਉਹਦੇ ਵਿੱਚ ਐਵਰੇਜ ਜਿਹੜੀ ਘਰ ਦੀ ਕੀਮਤ ਹੈ ਜੀ, ਉਹ ਹਰ ਸਾਲ ਉਹਦੇ ਵਿੱਚ, ਤੁਹਾਡੀ ਗੱਲ ਦੇ ਵਿੱਚ ਬਿਲਕੁਲ ਦਮ ਹੈ ਕਿ ਇਨਫਲੇਸ਼ਨ ਦੇ ਨਾਲ, ਮਹਿੰਗਾਈ ਨਾਲ ਅਸੀਂ ਨਹੀਂ ਲੜ ਸਕਦੇ, ਕਿਉਂਕਿ ਉਹ ਇੱਕ ਸਾਲ ਦੇ ਵਿੱਚ ਹੀ ਉਹ ਕਿੰਨੇ ਲੱਖ ਵੱਧ ਰਹੀ ਹੈ ਜੀ। ਸੋ
जिहड़े मिलेनियल्स ने जी साडे बच्चे भी ने आने वाले जिहड़ियां नस्लां भी ने उन्हां दे लई ते फिर किहड़ा घर है जी लैणा होए अपने आप च बड़ा वड्डा चैलेंज होएगा उहदे लई ਤੁਸੀਂ ਕੀ ਐਡਵਾਈਸ ਦਿਓਗੇ ਮਾਪਿਆਂ ਨੂੰ ਜਿਹੜੇ ਸਾਡੇ ਅੱਜ ਪੇਰੈਂਟਸ ਵੀ ਪ੍ਰੋਗਰਾਮ ਵੇਖ ਰਹੇ ਨੇ ਜਾਂ ਜਿਹੜੇ ਨੌਜਵਾਨ ਜਿਹੜੇ ਸੋਚ ਰਹੇ ਨੇ ਘਰ ਲੈਣ ਬਾਰੇ ਉਹਨਾਂ ਦੇ ਲਈ ਕੀ ਐਡਵਾਈਸ? ਉਹਨਾਂ ਲਈ ਮੈਂ ਇਹ ਬਹੁਤ ਐਕਚੁਅਲੀ ਦਿਨਾਂ ਦਾ ਸੋਚਦਾ ਸੀਗਾ ਕਿ ਜਦੋਂ ਮੈਨੂੰ ਅਪਰਚੁਨਿਟੀ ਮਿਲੂਗੀ ਮੈਂ ਦੱਸੂੰਗਾ। ਆਈ ਥੈਂਕ ਯੂ ਸੋ ਮੱਚ, ਯੂ ਰੀਅਲੀ ਆਸਕ ਮੀ, ਆਈ ਰੀਅਲੀ ਐਪਰੀਸ਼ੀਏਟ ਫਰੋਮ ਦਾ ਕੋਰ ਆਫ ਮਾਈ ਹਾਰਟ ਸਰ। ਉਹਦੇ ਬੈਸਟ ਐਡਵਾਈਸ ਇਹ ਆ, ਪਹਿਲੀ ਗੱਲ ਤਾਂ ਆਪਣੇ ਬੱਚਿਆਂ ਨੂੰ ਐਜੂਕੇਟ ਚੰਗੀ ਤਰ੍ਹਾਂ ਕਰੋ ਕਿ ਉਹਨਾਂ ਨੂੰ ਲੱਖ ਦੋ ਲੱਖ ਤਿੰਨ ਚਾਰ ਲੱਖ ਦੀ ਨੌਕਰੀ ਸਾਲ ਦੀ ਮਿਲ ਜਾਏ। ਬਿਲਕੁਲ। ਅੱਛਾ, ਜੇ ਉਹਨਾਂ ਦੇ ਕੋਲ ਡਾਊਨ ਪੇਮੈਂਟ ਹੈ ਨਹੀਂ ਤਾਂ ਮਾਂ ਪਿਓ ਨੂੰ ਆਪਣੇ ਘਰ ਦੇ ਵਿੱਚੋਂ ਐਕਵਿਟੀ ਕੱਢ ਕੇ ਉਹਨਾਂ ਨੂੰ ਦੇ ਦੇਣੀ ਚਾਹੀਦੀ ਹੈ ਡਾਊਨ ਪੇਮੈਂਟ। ਉਹਨਾਂ ਨੇ ਘਰ ਲੈ ਲਿਆ, ਉਹਦੇ ਨਾਲ ਲੇਡੀਜ਼ ਐਂਡ ਜੈਂਟਲਮੈਨ ਤੁਹਾਨੂੰ ਫਾਇਦਾ ਇਹ ਹੁੰਦਾ ਵੀ ਬੱਚਿਆਂ ਨੂੰ ਇੱਥੋਂ ਦੇ ਜਿਹੜੇ ਜੰਮਪਲ ਬੱਚੇ ਆ ਇਹ ਵਿਚਾਰੇ ਆਪਣੇ ਮਨ ਦੇ ਉੱਤੇ ਭਾਰ ਨਹੀਂ ਲੈਣਾ ਚਾਹੁੰਦੇ। ਅੱਛਾ, ਇਹ ਇੱਕ ਤਰ੍ਹਾਂ ਦੀ ਫੋਰਸ ਸੇਵਿੰਗ ਹੁੰਦੀ ਆ ਉਹਨਾਂ ਨੂੰ। ਫਿਰ ਤੁਸੀਂ ਸਾਨੂੰ ਸੱਦੋ, ਤੁਹਾਨੂੰ ਅਸੀਂ ਤੁਹਾਡੀ ਮਦਦ ਕਰਾਂਗੇ। ਉਹਨਾਂ ਨੂੰ ਕੋਈ ਚਾਰਟ ਬਣਾ ਕੇ ਦਿਖਾ ਲਓ ਕਿ ਅੱਜ ਜੇ ਤੁਸੀਂ ਇਹ ਕਰ ਲਿਆ ਇਹਦੇ 'ਚੋਂ ਅੱਜ ਤੋਂ 10 ਸਾਲ ਨੂੰ ਇਹਦੀ ਕੀਮਤ ਕਿੰਨੀ ਹੋਣੀ ਆ ਅਤੇ ਤੁਹਾਡੀ ਇਹ 'ਚ ਸੇਵਿੰਗ ਕਿੰਨੀ ਹੋ ਜਾਣੀ ਆ। ਫਿਰ ਉਹ ਖੁਸ਼ੀ ਖੁਸ਼ੀ ਸੇਵਿੰਗ ਕਰਨੀ ਸ਼ੁਰੂ ਕਰ ਪੈਂਦੇ ਆ। ਇੱਕ ਜੇ ਮੈਂ ਤੁਹਾਨੂੰ ਦੱਸਦਿਆਂ ਅੰਟਾਰੀਓ ਦੇ ਵਿੱਚ ਹੁਣ ਕੀ ਹੋ ਰਿਹਾ, ਆ ਮੇਰੇ ਖਿਆਲ ਅਕਤੂਬਰ ਤੋਂ ਹੀ ਨਗਰ ਸਾਹਿਬ ਪ੍ਰੋਗਰਾਮ ਸ਼ੁਰੂ ਹੋਇਆ। ਜੀ ਜੀ ਜੀ। ਆਪਣੇ ਜਿਹੜਾ ਰੀਜਨਲ ਅਪੀਲ ਹੈ ਨਾ ਜੀ, ਉਹ ਸਬਸਿਡੀ ਦੇ ਰਹੇ ਆ ਘਰ ਦੇ ਵਿੱਚ ਲੀਗਲ ਬੇਸਮੈਂਟ ਬਣਾਉਣ ਦੇ ਬਣਾਉਂਦੀ ਹੈ, ਇਸ ਪ੍ਰੋਗਰਾਮ ਚਲਾ ਰਹੇ ਨੇ 30,000 to 50,000 dollars ਤਾਂ ਹੀ ਤੁਹਾਨੂੰ ਮਿਲ ਜਾਂਦਾ। ਰੈਂਟਲ ਇਨਕਮ ਦਾ ਬੜਾ ਅੱਛਾ ਸੋਰਸ ਹੋ ਸਕਦਾ। ਇੱਕ ਤਾਂ ਸੋਰਸ ਹੁੰਦਾ, ਇੱਕ ਉਹਦੇ ਨਾਲ ਪ੍ਰਾਪਰਟੀ ਇੰਪਰੂਵ ਬਹੁਤ ਹੋ ਜਾਂਦੀ ਹੈ ਜਿੰਨੀਆਂ ਉਹ ਜੀ ਨਗਰ ਸਾਹਿਬ ਤੁਸੀਂ ਦੇਖਿਆ ਹੋਗਾ ਜਿੰਨੀ ਉਹ ਇੰਪਰੂਵਮੈਂਟ ਕਰਾਉਂਦੇ ਆ ਨਾ, ਇਸ ਮਾਰਬਲਸ ਘਰ ਸੇਫੈਸਟ ਘਰ ਹੋ ਜਾਂਦਾ ਉਹਨੂੰ। ਨਾ ਤਾਂ ਅੱਗ ਲੱਗ ਸਕਦੀ ਆ, ਨਾ ਉੱਥੇ ਸਪਾਰਕ ਹੋ ਸਕਦੀ ਆ, ਕੁਛ ਵੀ ਨਹੀਂ ਹੋ ਸਕਦਾ ਜੇ ਉਹਨੂੰ ਰੈਟਰੋਫਿਟ ਕੀਤਾ ਹੋਵੇ ਪ੍ਰੋਪਰਲੀ। ਬਹੁਤ ਅੱਛੇ, ਅਸੀਂ ਹੋਰ ਜਿਹੜੀ ਜਾਣਕਾਰੀ ਇਸੇ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਅੱਗੇ ਚੱਲ ਕੇ ਹਾਜ਼ਰ ਹੁੰਦੇ ਹਾਂ। ਹੁਣ ਇੱਕ ਛੋਟੀ ਜਿਹੀ ਬ੍ਰੇਕ ਦੇ ਲਈ ਰੁਕਾਂਗੇ, ਤੁਸੀਂ ਵੇਖਦੇ ਰਹੋ ਪੰਜਾਬ ਸਟਾਰ ਟੀਵੀ ਅਤੇ ਪ੍ਰੋਗਰਾਮ ਹੈ ਹੈਲੋ ਕੈਨੇਡਾ। ਪੰਜਾਬ ਸਟਾਰ ਦੇ ਉੱਤੇ ਹੈਲੋ ਕੈਨੇਡਾ ਟੀਵੀ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਆਪ ਜੀ ਦਾ ਨਿੱਘਾ ਸਵਾਗਤ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰ ਰਹੇ ਹਾਂ ਰੀਅਲ ਅਸਟੇਟ ਇੱਕ ਵਧੀਆ ਇਨਵੈਸਟਮੈਂਟ ਕਿਉਂ ਮੰਨੀ ਜਾਂਦੀ ਹੈ ਅਤੇ ਇਹਦੀਆਂ ਕੀ ਜਿਹੜੀਆਂ ਬਾਰੀਕੀਆਂ ਨੇ, ਇੱਕ ਐਕਸਪਰਟ ਐਡਵਾਈਸ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਅਸੀਂ ਖੁਸ਼ੀ ਲੈ ਰਹੇ ਹਾਂ ਇੱਕ ਵਾਰੀ ਫਿਰ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਬ੍ਰੋਕਰ ਮਿਸਟਰ ਜਗਤਾਰ ਸਿੰਘ ਢੱਡਾ ਹੋਰਾਂ ਨੂੰ ਵਾਪਸ ਤੁਹਾਡੇ ਰੂਬਰੂ ਕਰਦੇ ਹਾਂ। ਸੋ ਢੱਡਾ ਸਾਹਿਬ, ਵੈਲਕਮ ਬੈਕ ਟੂ ਦ ਸ਼ੋਅ। ਥੈਂਕ ਯੂ ਸੋ ਮਚ ਡੀਅਰ। ਸੋ ਆਪਾਂ ਗੱਲ ਕਰ ਰਹੇ ਸੀ ਜੀ ਕਿ ਘਰ ਜਿਹੜਾ ਜੀ ਉਹ ਲੈਣ ਦੇ ਵਿੱਚ ਬੜਾ ਵੱਡਾ ਯੋਗਦਾਨ ਮਾਪੇ ਵੀ ਪਾ ਸਕਦੇ ਨੇ, ਇੱਕ ਰਾਈਟ ਐਡਵਾਈਸ ਦੀ, ਰਾਈਟ ਐਜੂਕੇਸ਼ਨ ਦੀ ਤੁਸੀਂ ਗੱਲ ਕਰ ਦਿੱਤੀ। ਔਰ ਫਿਰ ਆਪਾਂ ਗੱਲ ਕਰ ਰਹੇ ਸੀ ਜਿਹੜੀਆਂ ਡਿਫਰੈਂਟ ਸਰਕਾਰਾਂ ਨੇ, ਮਿਊਂਸੀਪਲ ਸਰਕਾਰ ਤੋਂ ਲੈ ਕੇ ਫੈਡਰਲ ਸਰਕਾਰ ਤੱਕ, ਉਹਨਾਂ ਦੇ ਇਨਸੈਂਟਿਵਸ ਐਂਡ ਪ੍ਰੋਗਰਾਮ ਵੀ ਹੁੰਦੇ ਨੇ। ਸੋ ਉਸੇ ਨੂੰ ਆਪਾਂ ਕੈਰੀ ਔਨ ਕਰਦੇ ਹੋਏ ਹੋਰ ਕੀ ਕਹਿਣਾ ਚਾਹੁੰਦੇ? ਹਾਂਜੀ, ਉਹਦੇ 'ਚ ਬਹੁਤ ਸਾਰੇ ਗੌਰਮੈਂਟ ਦੇ ਪ੍ਰੋਗਰਾਮ ਹੁੰਦੇ ਆ, ਜਿਸ ਤਰ੍ਹਾਂ ਤੁਹਾਨੂੰ ਕੋਈ ਟੈਕਸ ਰਿਬੇਟ ਮਿਲਦੀ ਆ, ਟੈਕਸ ਨੂੰ ਡੈਫਰ ਕੀਤਾ ਜਾਂਦਾ, ਬਹੁਤ ਸਾਰੇ ਕੇਸ ਦੇ ਵਿੱਚ ਟੈਕਸ ਨੂੰ ਮਾਫ਼ ਵੀ ਕੀਤਾ ਜਾਂਦਾ। ਕੋਈ ਮੇਰਾ ਖਿਆਲ ਆ ਸਿਟੀ ਆਫ ਟੋਰਾਂਟੋ ਦਾ ਕੋਈ ਆਪਣਾ ਵੀ ਹਰ ਇੱਕ ਸਿਟੀ ਦਾ ਪ੍ਰੋਗਰਾਮ ਹੈ, ਅਸੀਂ ਉਹ ਡੈਗ ਆਊਟ ਕਰ ਸਕਦੇ, ਉਹਦੇ ਨਾਲ ਤੁਹਾਡੀ ਬਹੁਤ ਹੈਲਪ ਹੁੰਦੀ ਆ ਜੀ। ਅਤੇ ਰੀਅਲ ਸਟੇਟ ਜਿਸ ਵੇਲੇ ਇਹ ਵੱਧਦੀਆਂ ਕੀਮਤਾਂ ਕਿਉਂ ਆ, ਕਮਿੰਗ ਲਿਟਲ ਬਿਟ ਕਮਿੰਗ ਬੈਕ ਟੂ ਦੇਅਰ ਨਾਗਰਾ ਸਾਹਿਬ ਜੀ ਜੀ ਜੀ, ਵੱਧਦੀਆਂ ਇਸ ਕਰਕੇ ਆ ਕਿ ਇਸੇ ਮੈਨੂੰ ਨਹੀਂ ਸਮਝ ਆਉਂਦੀ ਵੀ ਜਿਹੜੀ ਸਪਲਾਈ ਆ ਨਾ, ਸਪਲਾਈ ਅਤੇ ਡਿਮਾਂਡ ਦਾ ਵੀ ਕੁਛ ਹੈ। ਬਿਲਕੁਲ ਹੈਗਾ ਕਿ ਆਪਾਂ ਜਿਸ ਤਰ੍ਹਾਂ ਦਿਸ ਇਜ਼ ਯੰਗ ਕੰਟਰੀ, ਸਟਿਲ ਇਜ਼ ਯੰਗ ਕੰਟਰੀ, ਨੋ ਡਾਊਟ ਵੀ ਕੇਮ ਹੀਅਰ, ਵੀ ਆਰ ਗੈਟਿੰਗ ਓਲਡ, ਆਲਮੋਸਟ ਵੈਰੀ ਓਲਡ, ਬਟ ਸਟਿਲ ਇਜ਼ ਯੰਗ ਕੰਟਰੀ, ਯੂ ਕੰਟਰੀਬਿਊਟਿਡ ਅ ਲਾਟ ਇਨ ਟੂ ਦਿਸ ਕੰਟਰੀ। ਥੈਂਕ ਯੂ ਸੋ ਮਚ। ਹੋਇਆ ਹੁੰਦਾ ਕੀ ਹੈ ਜੀ, ਇੱਥੇ ਦੇਖੋ 4-5 ਲੱਖ ਬੰਦਾ ਅਤੇ ਬਾਹਰਲੀਆਂ ਅਸੀਂ ਇਹ ਟਰੂਡੋ ਸਾਹਿਬ ਇਮੀਗ੍ਰੇਸ਼ਨ ਲੈ ਕੇ ਆ ਰਹੇ ਹਾਂ ਜੀ ਜੀ ਜੀ, ਹਰ ਸਾਲ ਇੰਨੇ ਬੰਦੇ ਆ ਜਾਂਦੇ ਆ ਜੀ, ਕੁਛ ਆ ਜਾਂਦੇ ਤੇ ਕੁਛ ਸਾਡੀ ਲੋਕਲ ਪਾਪੂਲੇਸ਼ਨ ਵੀ ਹੁੰਦੀ ਆ। ਬਿਲਕੁਲ, ਜਿਹੜੇ ਇੱਥੋਂ ਦੇ ਨਿਆਣੇ ਜੰਮ ਪਲੇ ਆ, ਵੱਧਦੇ ਫੁੱਟਦੇ ਆ। ਹਾਂਜੀ, ਕੁਛ ਇਸ ਕੰਟਰੀ ਦੇ ਵਿੱਚ ਇੱਦਾਂ ਹੈ, ਜੇ ਤੁਹਾਨੂੰ ਜੋਬ ਬੈਨਕੋਵਰ ਮਿਲਦੀ ਤੁਸੀਂ ਬੈਨਕੋਵਰ ਚਲ ਜਾਓ, ਜੇ ਤੁਹਾਨੂੰ ਇੱਥੇ ਮਿਲਦੀ ਤੁਸੀਂ ਇੱਥੇ ਆ ਜਾਓ। ਜਿਹੜੀ ਫਲੋਟਿੰਗ ਪਾਪੂਲੇਸ਼ਨ ਆ ਨਾ, ਇਹਦੇ ਨਾਲ ਜਿਹੜੀ ਸਾਡੀ ਹਾਊਸਿੰਗ ਇੰਡਸਟਰੀ ਆ ਉਹਦੇ 'ਤੇ ਅਸਰ ਪੈਂਦਾ। ਬਿਲਕੁਲ, ਉਨੀ ਸਪਲਾਈ ਹੁੰਦੀ ਨਹੀਂ ਜਿੰਨੀ ਡਿਮਾਂਡ ਹੈ, ਜਿਸ ਤਰ੍ਹਾਂ ਅੱਜ ਆ ਅੱਜ ਦੇ ਦਿਨ। ਜੀ ਜੀ ਬਿਲਕੁਲ, ਤੁਸੀਂ ਦੇਖ ਕਿੰਨੀ ਡਿਮਾਂਡ ਆ, ਕਿੰਨੀ ਰੈਂਟਲ ਅਕੋਮੋਡੇਸ਼ਨ ਚਾਹੀਦੀ, ਲੇਕਿਨ ਉਨੀ ਹੈ ਨਹੀਂ ਜੀ, ਠੀਕ ਨਹੀਂ, ਉਨੀ ਹੈ ਨਹੀਂ। ਉਹਦੇ ਲਈ ਜਿਹੜੇ ਯੰਗ ਬੰਦਿਆਂ ਨੇ ਜੋ ਤੁਸੀਂ ਪੁੱਛਿਆ, ਉਹਨਾਂ ਲਈ ਬੈਸਟ ਚਾਂਸ ਇਹ ਆ, ਪ੍ਰਾਪਰਟੀ ਲਓ, ਇਸ ਈਜ਼ੀ ਟੂ ਬਾਈ ਇਫ ਯੂ ਆਰ ਮੇਕਿੰਗ ਆ। ਅੱਜ ਕੱਲ੍ਹ ਮੇਰਾ ਖਿਆਲ ਹੈ ਆਮ ਜੋਬ $1,00,000 ਦੀ ਜੋਬ ਤਾਂ ਇੱਕ ਮੁੰਡੇ ਕੁੜੀ ਨੂੰ ਕੁਆਲੀਫਾਈਡ ਯੂਨੀਵਰਸਿਟੀ ਨੂੰ ਮਿਲੀ ਜਾਂਦੀ ਜੀ ਜੀ ਜੀ। ਜੇ ਤੁਸੀਂ 2 ਲੱਖ ਕਮਾਉਂਦੇ ਆ ਉਹਦੇ ਨਾਲ, ਤੁਸੀਂ ਘਰ, ਦੇਰ ਆਰ ਮੈਨੀ ਵੇਜ਼, ਵੀ ਹੈਵ ਪ੍ਰੋਗਰਾਮ, ਮੈਨੀ ਪ੍ਰੋਗਰਾਮ, ਵੀ ਨੋ ਹਾਊ ਦਾ ਬੈਂਕਸ ਕੈਨ ਲੈਂਡ ਯੂ, ਵੀ ਕੈਨ ਹੈਲਪ ਯੂ, ਯੂ ਕਾਲ ਵਨ ਆਫ ਅਸ, ਯੂ ਕਾਲ ਅਸ ਟੂਗੈਦਰ, ਵੀ ਵਿਲ ਕਮ ਐਜ਼ ਅ ਟੀਮ, ਵੀ ਵਿਲ ਗਿਵ ਯੂ ਦੀ ਇਨਫੋਰਮੇਸ਼ਨ, ਸ਼ੋਅ ਯੂ ਕਿ ਦਿਸ ਇਜ਼ ਹਾਊ ਯੂ ਕੈਨ ਡੂ ਇਟ।
बहुत अच्छे जी। सो मैं अपने साडे दर्शकों के जानकार लिए भी जानना चाहवागा कि यह तो चलो रेजिडेंशियल की गल होगी, रेजिडेंशियल की डिफरेंट टाइप ऑफ रेजिडेंशियल होंगे ने सारे पता ही है जी, वो दसण की लोड़ नहीं है। पर साढ़े बहुत सारे कारोबारी वीर भैन भी हैं जी, क्योंकि तुहाडा जी मैं ये क्योंकि तुसीं आए हो स्टूडियो तो मैं चाहाँगा कि जिहड़ा तुहाडा एक्सपीरियंस है खास तौर दे उत्ते कमर्शियल दा, जिहदे च जिहदे विच तुहाडा इंडस्ट्रियल दा और लैंड दा और जिहड़ा उहदे बारे थोड़ी जानकारी दिओ कि ट्रकिंग इंडस्ट्री एक ऐसी इंडस्ट्री है जिहदे साडे बहुत सारे वीर भैन जिहड़े हैं जी वो हैं और वो छोटी कंपनी तो वड्डी कंपनी और बहुत सारिया वड्डिया कंपनी जिहड़ियां चल रही ने जिन्हां नूं असीं सलूट करते हैं कि वो इन्नी मेहनत करके उन्होंने अपने इस मुकाम ते पहुंचे ने। तो थोड़ा जा कमर्शियल जिहड़ा रियल स्टेट है उहदे बारे वो किहड़ियां-किहड़ियां सेवावां जिहड़ियां हैं जी वो दित्तियां जा सकदियां ने दे रहे हो या नागरा साहब जिद्दां हुण तुसीं ट्रकिंग इंडस्ट्री की गल कीती आ दैट इज ऑनेस्टली इट हैज़ बिकम फॉर द लास्ट सिंस द लास्ट नंबर ऑफ ईयरस इट हैज़ बिकम ए बैकबोन ऑफ द होल इंडस्ट्री। बिल्कुल जी, शिपिंग एंड रिसीविंग इन्नी बढ़ गई आ, यह सारा ही फ्री ट्रेड दे विच आ गया, अमेरिका का आ गया, हुण साउथ अमेरिका भी आ गया, सारी वर्ल्ड दे विच तकरीबन फ्री ट्रेड होण जा रहा, सारी वर्ल्ड दे विच ट्रक तो जा नहीं सकते पर जित तक जाते उत तक जाते हैं जी। होया कि तो जी एम टू जोनिंग है ना तो जिनू प्रेस्टीजियस इंडस्ट्री भी आँदी, एम टू भी आँदा, एम थ्री भी आँदा, वो जोनिंग चाहिए ट्रक पार्किंग वास्ते, बिल्कुल ट्रकिंग टर्मीनल खोलन वास्ते। फिर म्यूनसीपैलिटियां के तकरीबन पुराने रूल से, अजकल कोई इन्होंने अमेंड करके हल्के बहुते रूल नहीं बनाए कि जे एक जगह तो खाली तीन चार खेत पे भी है वो एम टू नगर साहब जोनिंग भी है जी जी, जी। उत्थे थोड़े जहाँ उन्होंने रिस्ट्रिक्शन लाई होंगी भी एट ए सर्टन पॉइंट ऑफ टाइम यू हैव टू मेक ए बिल्डिंग देयर, ए पार्ट ऑफ द लॉट विल बी कवर्ड विद द बिल्डिंग, द रेस्ट यू कैन पार्क द ट्रक्स। कुछ बिल्डिंग आउटसाइड स्टोरेज जिन्हों कह दें आउटसाइड, कुछ बिल्डिंग यहोजी होंगे उन्हें जो ट्रक पार्किंग अलाओ करते कहते नहीं रात को करो दिन नहीं करते बिल्डिंग पिछे जी जी जी, वो भी ठीक होंगे। ये अपने भैन भरावान इन्नी लौड़ आ कि $400-$500 $500 एक ट्रक के अपने भैन भरा जी दे रहे पार्किंग इन्ना वह इट इज टू मच। जे बिल्कुल 100 ट्रक है एट द रेट ऑफ 400 ट्रक मेरे ख्याल 40,000 महीने का, 40,000 तो महीने के नाल अपने इंडिया के किसी शहर में रोटी दे सकते हैं जिहड़ा कि किराए देना पैंदा, प्लस दैट इज़ वो जिहड़ा अमाउंट है जी वो जो बंदा अपनी कोई चीज़ खरीद लैंदा तो मेरे ख्याल मॉर्गेज उन्नी नहीं होगी जिनी वो होंगी है। अच्छा उहदे लई आमी अजकल थोड़ा सप्लाई घट आ डिमांड ज़्यादा आ, फिर भी तुसीं जैसा लास्ट टाइम आप देखण गए थे बाहर अपने को तीन लॉट आए थे जी जी जी, दो बैग है हाले एक रे एक रहिंदा बिल्कुल जेदे विच 5 एकड़ भी आ ट्रकिंग टर्मिनल भी आ उन्हों किसी तरह भी तुसीं पार्किंग भी यूज कर सकते हैं, ट्रकिंग टर्मिनल भी रन कर सकते हैं। एक अपने को डिमांड आई है वो कहिंदे सानू क्रॉस डॉकिंग वाली बिल्डिंग चाहिए हुण वो लभनी है। बिल्कुल जी, सिचुएशन नागरा साहब यह हो गई अजकल कि ज रिक्वेस्ट मेरे को मेरा ख्याल है 25-30 रिक्वेस्ट आई हैं, क्वालीफाइड मुंडे बेचारे इन्ने नाइस है इन्ना प्यार किया। अज मैं एक जेंटलमैन के ऑफिस आया वो कहना अंकल जी तुम लभ दो पर प्राइस इदा जरा लभ ला सके, चलो कमर्शियल या जिहड़ा इंडस्ट्रियल आ गया जी। एक हुंदा कि दुकानदारी किसने करनी हुंदी है उहदे लई जिहड़ियां जिहड़ियां जगह चाहीदी हुंदी है या बिल्डिंग चाहीदी है या उन्हां नूं कोई यूनिट चाहीदी हुंदी है। सो असीं अपने दर्शकां नूं इह बेनती करदे हां कि जदों भी तुहानूं कदे किसे भी किस्म दी तुहानूं हुंदी है इदां दी जरूरत तां तुसीं खास तौर दे उत्ते जदों कमर्शियल दी गल आ ਇਹਦੇ ਬਾਰੇ ਥੋੜ੍ਹਾ ਦੱਸੋ ਕਿ ਇਹ ਕਿਹਾ ਜਾਂਦਾ ਹੈ ਕਿ ਕਮਰਸ਼ੀਅਲ ਜਿਹੜੀ ਹੈ ਜੀ ਉਹਦੀ ਕਲੋਜ਼ਿੰਗ ਜੀ ਲੰਬੀ ਹੋ ਜਾਂਦੀ ਹੈ ਜੀ, ਉਹ ਕੀ ਕਾਰਨ ਹੁੰਦੇ ਨੇ, ਉਹ ਜਿਹੜੀਆਂ ਪੇਚੀਦਗੀਆਂ ਨੇ ਉਹਨਾਂ ਨੂੰ ਕੀ ਤੁਸੀਂ ਲੁੱਕ ਆਫਟਰ ਕਰਦੇ ਹੋ, ਲੈਟਸ ਏ ਫਾਈਨਾਂਸ ਜਾਂ ਬਾਇੰਗ ਤੋਂ ਲੈ ਕੇ ਉਹਦੀ ਕਲੋਜ਼ਿੰਗ ਤੱਕ? ਉਹਦਾ ਇਹ ਹੁੰਦਾ ਜੀ ਕਲੋਜ਼ਿੰਗ ਲੰਮੀ ਨਹੀਂ ਹੁੰਦੀ, ਕਲੋਜ਼ਿੰਗ ਲੰਮੀ ਐਕਚੁਅਲੀ ਹੋਣੀ ਚਾਹੀਦੀ ਆ। ਜੇ ਹੁਣ ਫਰਜ਼ ਕਰੋ ਮੈਂ ਕੋਈ ਛੋਟਾ ਸਟੋਰੀ ਆਪਾਂ ਵੇਚ ਰਹੇ ਹਾਂ, ਠੀਕ ਹੈ ਨਾ ਜੀ, ਜਿਹੜਾ ਓਨਰ ਆ ਜਿਸ ਵੇਲੇ ਉਹ ਵਿਕ ਜਾਂਦਾ ਉਹਦੀ ਕੋਈ ਆਪਣੀ ਪਲੈਨਿੰਗ ਹੁੰਦੀ ਹੈ, ਕੁਛ ਉੱਤੇ ਇਨਵਟੋਰੀ ਆਈ ਹੁੰਦੀ ਆ, ਸਿਕਿਓਰਡ ਕ੍ਰੈਡੀਟਰ ਹੁੰਦੇ ਆ, ਅਨਸਿਕਿਓਰਡ ਕ੍ਰੈਡੀਟਰ ਹੁੰਦੇ ਆ, ਬੈਂਕ ਦੇ ਲੋਨਸ ਵਗੈਰਾ ਹੁੰਦੇ ਆ, ਉਹ ਸਾਰਾ ਕੁਛ ਜਿਸ ਵੇਲੇ ਤੁਸੀਂ ਪਲੈਨ ਬਣਾਉਂਦੇ ਆ ਇਟ ਟੇਕਸ ਅ ਬਿਟ ਆਫ ਟਾਈਮ ਜੀ, ਦੈਨ ਯੂ ਹੈਵ ਟੂ ਬੀ ਵੈਰੀ ਕੰਫਰਟੇਬਲ। ਤੁਸੀਂ ਮੂਵ ਹੋਣਾ ਆਇਆ ਤੁਸੀਂ ਇੱਕ ਹੋਰ ਪ੍ਰਾਪਰਟੀ ਉੱਦਾਂ ਹੀ ਲੈ ਰਹੇ ਹਾਂ ਬਿਲਕੁਲ, ਜਾਂ ਤੁਸੀਂ ਬੰਦ ਕਰਕੇ ਹੀ ਜਾ ਰਹੇ ਹਾਂ ਔਰ ਤੁਸੀਂ ਵੀ ਕੰਫਰਟੇਬਲੀ ਉਸ ਚੀਜ਼ ਦੇ ਵਿੱਚ ਜਿਸ ਤੁਸੀਂ ਖਰੀਦਦੇ ਆ, ਖਰੀਦਣਾ ਇੱਕ ਚੀਜ਼ ਆ, ਉਹਨੂੰ ਅਡੈਪਟ ਕਰਕੇ ਉੱਥੇ ਯੂਜ਼ ਟੂ ਹੋਣਾ ਕੰਮ ਕਰਨ ਦੇ ਲਈ ਉਹ ਦੂਸਰੀ ਆ। ਤੁਹਾਨੂੰ ਥੋੜ੍ਹਾ ਉੱਥੇ ਔਨ ਦਾ ਜੋਬ ਟ੍ਰੇਨਿੰਗ ਵੀ ਦਿੰਦੇ ਹਾਂ ਆਪਾਂ, ਠੀਕ ਨਹੀਂ, ਉਹ ਵੀ ਦਵਾਈ ਦੀ ਆ ਬਿਲਕੁਲ, ਉਹ ਕਰਕੇ ਉਹਦੇ ਜਿੰਨਾ ਤੁਸੀਂ ਇਹ ਫਿਊ ਮੰਥ ਲੱਗਦੇ ਆ ਉਹ ਕੋਈ ਗੱਲ ਨਹੀਂ, ਉਹ ਨੈਚੁਰਲ ਹੁੰਦੇ ਆ,
तो बहुत सारे सरकमस्टांस इदा भी होंगे भी जो ओनर है वो थोड़ा पे भी कर लग पा बिल्कुल तुम उत्तर काम करके देख लो सा जिदा स्टोर वगैरह भी बेचते देख लो इन्ने पैसे बनते हैं इदा काम करना जो अभी फील करते हैं गुड द वी टेक केयर ऑफ जो एवरी वे वीक है बहुत अच्छे सो साडे दर्शकों नूं असीं इह दसदे चलीए कि जिहड़े साडा मकसद है तुहाडे तक गल करन दा पहुँचाउण दा इह है कि किसी भी मुश्किल दा या किसी भी तुहाडे कंसर्न दा या तुहाडे जिहड़ा तुहाडे मन च कोई सवाल है उहदा जवाब खास तौर पर रियल स्टेट संबंधी जेकर है तां उह बिल्कुल तुहानूं दित्ता जा सकदा साडी पूरी टीम है इस दे विच लगी हुई और जिवें तुसीं देख रहे हो कि जगतार सिंह ढड्डा होरी जिहड़े हां जी ओवर 45 ईयरस दा रियल स्टेट दा इहनां दा कैनेडा दा जिहड़ा एक्सपीरियंस है वह तुहाडे काम आ सकदा सो इहनां दीआं सेवावां जिथे आपां लै सकदे उत्थे नाल दी नाल रियल स्टेट जिहड़ी आ उहदे विच वह एक चंगा लाहेबंद इन्वेस्टमेंट हो सकती है वो असी चर्चा कर रहे हैं सो मैं थोड़े को जानना चाहाँगा कि कई साडे वीर भैन जिहड़े ने जी वह ओवरसीज़ बैठे ने बाहरले मुल्कां च ने क्योंकि प्रोग्राम तो वह भी देख रहे हैं जी और उन्होंने हो सकता उन्होंने आना हो आने का सोच रहे होन उरे फोन नंबर चाहिए फोन नंबर मिल जाना जी उन्होंने लेकिन उन्होंने लिए भी है कि कई बार सानू पूछा जाता है कि असी बाहरों रह के भी असी इत्थे कोई बिजनेस लै सकते हैं बिल्कुल कोई भी प्रॉपर्टी तुम बाहरों रह के कनेडा लै सकते हैं मेरा तो ख्याल है अमेरिका भी लै सकते पर कनेडा लै सकते इतने कोई इदा की बंदिश नहीं हैगी पर हो सकता मॉर्गेज लैन लिए मैं फाइंड आउट कर लूँगा पर मोस्ट लाइकली जो फॉरन बायर होंगे दे दो नहीं दे मॉर्गेज दे है कैश बार नोर सही यू यू कैन बाई एज मच एज यू वॉन्ट टू बिल्कुल यू सी नॉट ओनली रेजिडेंशियल इवन कमर्शियल एवरीबॉडी इज बाइंग होटल्स बिल्कुल जी यू नो द लास्ट टाइम वी मेट आफ्टर दैट वी गॉट अ कॉल फ्रॉम अ वेरी लार्ज रिच फैमिली फ्रॉम पंजाब दे वांट टू बाय 1000 एकड़ कमर्शियल फार्म यू नो आई नो आई नो सो इट्स वेरी इजी टू डू yes they can fine. contact nagra sahab or they can contact me bilkul so we easily we are always there you know bilkul so kai aise business ne jehde ki tusi utthe baith ke vi dur darede baith ke vi monitor kar sakde ho jivein hune tada sahab ne dassya hotel motel ya tusi gas station vi lena chaho ya convenience store etc sab kuch tuhadi seva de vich jehda ji oh pesh kita ja sakda so investment ਤੁਸੀਂ ਇਹ ਗੱਲ ਸ਼ੁਰੂ 'ਚ ਕਹੀ ਸੀ ਕਿ ਇਹ ਵਕਤ ਦੇ ਨਾਲ ਜਿਹੜੀ ਇਨਵੈਸਟਮੈਂਟ ਹੈ ਜੀ ਉਹ ਵੱਧਦੀ ਹੈ ਰੀਅਲ ਸਟੇਟ 'ਚ ਕੀਤੀ ਕੀ ਕੋਈ ਚੈਲੇਂਜਸ ਵੀ ਆ ਸਕਦੇ ਨੇ ਫੋਰ ਐਗਜ਼ਾਮਪਲ ਰੈਜੀਡੈਂਸ਼ੀਅਲ ਦਾ ਮੈਂ ਇੱਕ ਸਿੰਪਲ ਜਿਹਾ ਐਗਜ਼ਾਮਪਲ ਜੇਕਰ ਦੇਣਾ ਚਾਹਾਂ ਕਿ ਮੇਨਟੇਨੈਂਸ ਐਂਡ ਆਲ ਦੈਟ ਉਹ ਕਿਵੇਂ ਲੁੱਕ ਆਫਟਰ ਕੀਤੀ ਜਾ ਸਕਦੀ ਮੇਨਟੇਨੈਂਸ ਤਾਂ ਬਹੁਤ ਹੀ ਹੁੰਦੀ ਨਹੀਂ ਉਹਦੇ 'ਚ ਹੁੰਦਾ ਹੈ ਵੀ ਜੇ ਵੀ ਨੋ ਹਾਊ ਮੈਨੀ ਕੰਪਨੀਜ਼ ਡੂ ਇਫ ਯੂ ਨੀਡ ਦਾ ਹੈਲਪ ਵੀ ਵਿਲ ਪ੍ਰੋਵਾਈਡ ਯੂ ਦਾ ਮੈਨ ਪਾਵਰ ਔਨ ਦਾ ਪ੍ਰੋਫੈਸ਼ਨਲ ਕੰਪਨੀ ਦੇ ਵਿਲ ਟੇਕ ਕੇਅਰ ਆਫ ਯੂ ਪਰ ਬਹੁਤ ਹੀ ਕੋਈ ਮੈਂਟੇਨੈਂਸ ਖਾਸ ਉਹਦੀ ਹੁੰਦੀ ਨਹੀਂ ਜਿੱਦਾਂ ਹੁਣ ਕਮਰਸ਼ੀਅਲ ਫਾਰਮਿੰਗ ਆ ਜੀ ਜੀ ਇਟ ਇਜ਼ ਅ ਕਾਰਪੋਰੇਟ ਰਨ ਬਿਜ਼ਨਸ ਦੇਅਰ ਆਰ ਮੈਨੇਜਰ ਸੁਪਰਵਾਈਜ਼ਰ ਦੇਅਰ ਆਰ ਪੀਪਲ ਵਰਕਿੰਗ ਦੇਅਰ ਐਂਡ ਯੂ ਡੋਂਟ ਹੈਵ ਟੂ ਈਵਨ ਦੇਅਰ ਇਟ ਡਿਪੈਂਡ ਔਨ ਵਟ ਕਾਇੰਡ ਆਫ ਕਮਰਸ਼ੀਅਲ ਫਾਰਮਿੰਗ ਯੂ ਆਰ ਲੁਕਿੰਗ ਫੋਰ ਬਿਲਕੁਲ ਜਾਂ ਤੁਹਾਡੀ ਇਨਵੈਸਟਮੈਂਟ ਜੇ ਰੈਜੀਡੈਂਸ਼ੀਅਲ ਹੈ ਤਾਂ ਤੁਹਾਡੇ ਪ੍ਰੋਪਰਟੀ ਮੈਨੇਜਮੈਂਟ ਕੰਪਨੀ ਜਿਹੜੀਆਂ ਨੇ ਜੀ ਉਹ ਸਾਡੇ ਕੰਟੈਕਟਸ ਹੁੰਦੇ ਨੇ ਔਰ ਉਹ ਤੁਹਾਨੂੰ ਉਹ ਮੈਨੇਜ ਕਰਨ ਦੇ ਵਿੱਚ ਅਸੀਂ ਮਦਦ ਕਰ ਮੈਨੇਜਮੈਂਟ ਕੰਪਨੀਆਂ ਆਉਂਦੀਆਂ ਉਹ ਸਾਰਾ ਰੈਂਟ ਲੈਣਗੀਆਂ ਦੇਣਗੀਆਂ ਪਰ ਅੱਜ ਕੱਲ੍ਹ ਤਾਂ ਸੌਖਾ ਹੀ ਬਹੁਤ ਹੋ ਗਿਆ ਜਿੱਦਾਂ ਓਨਟਾਰੀਓ ਗਵਰਨਮੈਂਟ ਨੇ ਉਹ ਉਹਨਾਂ ਨੇ ਤੁਹਾਡੀਆਂ ਬੇਸਮੈਂਟਾਂ ਲੀਗਲਾਈਜ਼ ਉਹ ਕਰ ਰਹੇ ਨੇ ਬਿਲਕੁਲ ਸ਼ਾਰਟ ਟਰਮ ਰੈਂਟ ਲਿਆ ਲੌਂਗ ਟਰਮ ਰੈਂਟ ਲਿਆ I mean, our associate, they love to do it for a few dollars a month. Bilkul. And we do even maintenance. I mean, the maintenance companies, we can get you and they will maintain it. And of course, I mean, we become your friends and we will help you too. ਬਹੁਤ ਅੱਛੇ ਸੋ ਟੱਡਾ ਸਾਹਿਬ ਅੱਜ ਦਾ ਪ੍ਰੋਗਰਾਮ ਦੇ ਵਿੱਚ ਤੁਸੀਂ ਆਏ ਔਰ ਸਾਡੇ ਦਰਸ਼ਕਾਂ ਦੇ ਨਾਲ ਬੜੀ ਲਾਭਕਾਰੀ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਤੁਹਾਡਾ ਅੱਜ ਦੇ ਪ੍ਰੋਗਰਾਮ 'ਚ ਆਉਣ ਦੇ ਲਈ ਬਹੁਤ ਬਹੁਤ ਧੰਨਵਾਦ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਡਿਟੇਲ ਦੇ ਵਿੱਚ ਤੁਹਾਡੇ ਨਾਲ ਹੋਰ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ ਸੋ ਹੁਣ ਆਪਾਂ ਇਜਾਜ਼ਤ ਲੈਂਦੇ ਜੀ ਅੱਛਾ ਜੀ ਬਹੁਤ ਖੁਸ਼ੀ ਹੋਈ ਤੁਸੀਂ ਸੱਦਿਆ ਆਪਾਂ ਆਵਾਂਗੇ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ